ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ ਖਾਣਾ ਮਨਪਸੰਦ ਪੰਜਾਬੀ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਵੈਜੀਟੇਬਲ ਬਿਰਿਆਨੀ, ਉਹ ਵੀ ਪ੍ਰੈਸ਼ਰ ਕੁੱਕਰ ਵਿੱਚ। ਤੇ ਇੱਥੇ ਤੁਸੀਂ ਇੰਗਰੀਡੀਐਂਟਸ ਵੇਖ ਸਕਦੇ ਹੋ। ਇੱਕ ਇੱਕ ਦਾਣਾ ਜਿਹੜਾ ਹੈ ਉਹ ਖਿੜਾ ਹੋਇਆ ਬਣੇਗਾ ਤੇ ਬਿਲਕੁਲ ਵੀ ਚਿਪਕੀ ਹੋਈ ਨਹੀਂ ਬਣੇਗੀ ਤੇ ਟੇਸਟ ਜਿਹੜਾ ਹੈ ਉਹ ਬਿਲਕੁਲ ਆਥੈਂਟਿਕ ਬਿਰਿਆਨੀ ਵਰਗਾ ਆਏਗਾ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਮੈਂ ਬੜੀ ਈਜ਼ੀ ਅਵੇਲੇਬਲ ਇੰਗਰੀਡੀਐਂਟਸ ਲਿੱਤੇ ਨੇ। ਤੇ ਇੱਥੇ ਮੈਂ ਬਿਰਿਆਨੀ ਮਸਾਲਾ ਵੀ ਤਾਜ਼ਾ ਹੀ ਬਣਾਵਾਂਗੀ ਤੇ ਅਸੀਂ ਸਟੋਰ ਬੌਟ ਜੋ ਬਿਰਿਆਨੀ ਮਸਾਲਾ ਹੁੰਦਾ ਹੈ ਉਹ ਯੂਜ਼ ਨਹੀਂ ਕਰਾਂਗੇ। ਤੇ ਇੱਥੇ ਮੈਂ ਬੀਨਸ ਲਿੱਤੀਆਂ ਨੇ, ਇੱਕ ਗਾਜਰ ਲਿੱਤੀ ਹੈ, 10-15 ਬੀਨਸ ਨੇ, ਇੱਕ ਅੱਧਾ ਜਿਹੜਾ ਫੁੱਲ ਹੈ ਉਹ ਗੋਭੀ ਦਾ ਲਿੱਤਾ ਹੈ ਤੇ 2 ਪਿਆਜ਼ ਲਿੱਤੇ ਨੇ ਮੀਡੀਅਮ ਸਾਈਜ਼ ਦੇ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਚੌਪ ਕਰ ਲਿੱਤਾ ਹੈ, ਸਲਾਈਸ ਕਰ ਲਿੱਤਾ ਹੈ। ਤੁਸੀਂ ਆਪਣੇ ਤਰੀਕੇ ਨਾਲ ਚੌਪ ਕਰ ਸਕਦੇ ਹੋ, ਬਸ ਬਹੁਤ ਹੀ ਬਰੀਕ ਚੌਪ ਨਹੀਂ ਕਰਨਾ ਹੈ। ਤੇ ਇੱਥੇ 1 ਕੌਲੀ ਜਿੰਨਾ ਦਹੀਂ ਹੈ ਜਿਹਦੇ ਵਿੱਚ ਮੈਂ ਐਕਸਟਰਾ ਪਾਣੀ ਜਿਹੜਾ ਹੈ ਉਹ ਕੱਢ ਦਿੱਤਾ ਸੀ। ਤੇ ਇੱਥੇ ਫਰੈਸ਼ ਕਰੀਮ ਲਿੱਤੀ ਹੈ, ਇਹ 3 ਟੇਬਲ ਸਪੂਨ ਜਿੰਨੀ ਫਰੈਸ਼ ਕਰੀਮ ਹੈ। ਤੇ ਮੈਂ ਇੱਥੇ ਲੋ ਫੈਟ ਵਾਲੀ ਲਿੱਤੀ ਹੈ, ਤੁਸੀਂ ਚਾਹੋ ਤੇ ਡੇਰੀ ਕਰੀਮ ਲੈ ਸਕਦੇ ਹੋ, ਉਹਦੇ ਨਾਲ ਹੋਰ ਵੀ ਜ਼ਿਆਦਾ ਚੰਗਾ ਸਵਾਦ ਆਉਂਦਾ ਹੈ। ਤੇ ਇੱਥੇ ਅਦਰਕ ਤੇ ਲਸਣ ਦਾ ਪੇਸਟ ਹੈ, ਇੱਕ ਵੱਡਾ ਚਮਚ। ਤੇ ਹਰੀ ਮਿਰਚਾਂ ਦਾ ਵੀ ਪੇਸਟ ਲਿੱਤਾ ਮੈਂ 1 ਛੋਟਾ ਚਮਚ। 8-10 ਕਾਜੂ ਤੇ ਇੱਥੇ ਵੇ ਲਾਲ ਮਿਰਚਾਂ ਦਾ ਪਾਊਡਰ। ਤੇ ਇੱਥੇ ਮੈਂ ਦੇਗੀ ਮਿਰਚ ਲਿੱਤੀ ਹੈ ਤੇ 1/4 ਚਮਚ ਜਿੰਨੀ ਹਲਦੀ ਪਾਊਡਰ ਲਿੱਤਾ ਹੈ, 1 ਚਮਚ ਜਿੰਨਾ ਧਨੀਏ ਦਾ ਪਾਊਡਰ ਹੈ। ਤੇ ਇੱਥੇ ਨਮਕ ਜਿਹੜਾ ਹੈ ਉਹ ਸਵਾਦ ਅਨੁਸਾਰ ਲੈਣਾ ਹੈ, ਮੈਂ 1.5 ਛੋਟੇ ਚਮਚ ਜਿੰਨਾ ਲਿੱਤਾ ਹੈ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਮੈਂ ਲਿੱਤੀਆਂ ਨੇ ਹਰੀਆਂ ਮਿਰਚਾਂ, ਹਰਾ ਧਨੀਆ। ਤੇ ਇੱਥੇ ਵੇ ਗਰਮ ਮਸਾਲੇ ਜਿਹੜੇ ਸਾਬੁਤ ਗਰਮ ਮਸਾਲੇ ਹੁੰਦੇ ਨੇ, 2 ਤੇਜ ਪੱਤੇ ਤੇ 1 ਮੋਟੀ ਇਲਾਚੀ, ਦਾਲਚੀਨੀ ਦਾ ਟੁਕੜਾ ਤੇ ਹਰੀਆਂ ਇਲਾਚੀਆਂ 3-4। ਤੇ ਜਾਵਿਤਰੀ ਜਿਹੜੀ ਹੈ ਉਹ ਜ਼ਰੂਰ ਪਾਣਾ, ਉਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ ਹੈ। ਦਾਲਚੀਨੀ ਦਾ 1 ਵੱਡਾ ਟੁਕੜਾ ਹੈ ਤੇ ਜੀਰਾ ਲਿੱਤਾ ਹੈ 1 ਛੋਟਾ ਚਮਚ ਤੇ 8 ਤੋਂ 10 ਕਾਲੀਆਂ ਮਿਰਚਾਂ ਨੇ। ਤੇ ਇਹਦੇ ਨਾਲ ਅਸੀਂ ਬਿਰਿਆਨੀ ਮਸਾਲਾ ਬਣਾਵਾਂਗੇ। ਜੇ ਕੋਈ ਵੀ ਮਸਾਲਾ ਇਹਦੇ ਵਿੱਚੋਂ ਤੁਹਾਡੇ ਕੋਲ ਨਾ ਹੋਵੇ ਤਾਂ ਤੁਸੀਂ ਅਵੋਇਡ ਕਰ ਸਕਦੇ ਹੋ। 2 ਲੌਂਗ ਵੀ ਨੇ ਇਹਦੇ ਵਿੱਚ ਤੇ ਮੈਂ ਤੁਹਾਨੂੰ ਭੁੰਨਦੇ ਹੋਏ ਵਿਖਾ ਦਾਂਗੀ ਕਿ ਕਿਹੜੇ ਮਸਾਲੇ ਮੈਂ ਲਿੱਤੇ ਨੇ। ਤੇ ਬਿਲਕੁਲ ਲੋ ਫਲੇਮ ਤੇ ਜਦ ਤੁਸੀਂ ਇਸ ਤਰੀਕੇ ਨਾਲ ਬਿਰਿਆਨੀ ਮਸਾਲਾ ਬਣਾਓਗੇ ਤਾਂ ਬਿਰਿਆਨੀ ਦਾ ਟੇਸਟ ਜਿਹੜਾ ਹੈ ਬਹੁਤ ਵਧੀਆ ਆਉਂਦਾ ਹੈ। ਤੇ ਇੱਥੇ ਮੱਖਣ ਹੈ, 2 ਟੇਬਲ ਸਪੂਨ ਜਿੰਨਾ ਮੱਖਣ ਲਿੱਤਾ ਹੈ, ਤੁਸੀਂ ਦੇਸੀ ਘਿਓ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਹ ਟੋਟਲੀ ਆਪਸ਼ਨਲ ਹੈ, ਤੁਹਾਡੇ ਉੱਤੇ ਡਿਪੈਂਡ ਕਰਦਾ ਹੈ। ਤੇ ਇੱਥੇ ਚਾਵਲ ਲਿੱਤੇ ਨੇ ਮੈਂ 1 ਵੱਡਾ ਗਲਾਸ ਭਿਓ ਕੇ ਲਿੱਤੇ ਨੇ। ਤੇ ਜਿੰਨੇ ਚਾਵਲ ਨੇ ਉਹਦੇ ਹਿਸਾਬ ਨਾਲ ਅਸੀਂ ਪਾਣੀ ਐਡ ਕਰਾਂਗੇ। ਤੇ ਜੇ ਅਸੀਂ 1 ਗਲਾਸ ਚਾਵਲ ਲਿੱਤੇ ਨੇ ਤਾਂ 1.5 ਗਲਾਸ ਜਿੰਨਾ ਪਾਣੀ ਐਡ ਕਰਨਾ ਹੈ ਤਾਂ ਕਿ ਬਿਰਿਆਨੀ ਜਿਹੜੀ ਹੈ ਉਹ ਬਿਲਕੁਲ ਖਿੜੀ ਬਣੇ। ਤੇ ਅੱਧਾ ਘੰਟਾ ਜਿਹੜੇ ਬਿਰਿਆਨੀ ਰਾਈਸ ਨੇ ਉਹਨਾਂ ਨੂੰ ਭਿਉਣਾ ਬਹੁਤ ਜ਼ਰੂਰੀ ਹੈ। ਤੇ ਇੱਥੇ ਅੱਧਾ ਘੰਟਾ ਮੈਂ ਭਿਓ ਲਏ ਸਨ ਤੇ ਹੁਣ ਆਪਾਂ ਬਿਰਿਆਨੀ ਬਣਾਉਣਾ ਸਟਾਰਟ ਕਰਾਂਗੇ। ਤੇ ਮੈਂ ਇੱਥੇ ਪਾਣੀ ਜਿਹੜਾ ਹੈ ਉਹ ਇਹਦੇ ਵਿੱਚੋਂ ਕੱਢ ਦਾਂਗੀ ਤੇ ਚਾਵਲ ਜਿਹੜੇ ਨੇ ਖਾਲੀ ਉਹ ਯੂਜ਼ ਕਰਾਂਗੀ। ਇਹ ਭਿਓਏ ਹੋਏ ਪਾਣੀ ਜਿਹੜਾ ਹੈ ਇਹਨੂੰ ਸੁੱਟ ਦੇਵਾਂਗੇ ਅਸੀਂ। ਤੇ ਮਟਰ ਜਿਹੜੇ ਨੇ ਉਹ ਮੈਂ ਫਰੋਜ਼ਨ ਵਾਲੇ ਲਿੱਤੇ ਨੇ, ਤੁਸੀਂ ਜੇ ਫਰੈਸ਼ ਮਟਰ ਲੈ ਰਹੇ ਹੋ ਤਾਂ ਮਾੜਾ ਜਿਹਾ ਬੋਇਲ ਕਰਕੇ ਯੂਜ਼ ਕਰਨਾ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਬਿਰਿਆਨੀ ਮਸਾਲਾ ਰੈਡੀ ਕਰਾਂਗੇ। ਇਹਦੇ ਵਾਸਤੇ ਮੈਂ ਇੱਕ ਪੈਨ ਲੈ ਕੇ ਮਾੜਾ ਜਿਹਾ ਗਰਮ ਕਰ ਲਿੱਤਾ ਹੈ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਐਡ ਕਰਾਂਗੇ ਤੇਜ ਪੱਤੇ ਤੋਂ ਬਾਅਦ ਅਸੀਂ ਲਵਾਂਗੇ ਦਾਲਚੀਨੀ। ਤੇ ਇਹਦੇ ਨਾਲ ਹੀ ਆਪਾਂ ਹੋਰ ਵੀ ਖੜੇ ਜਿਹੜੇ ਮਸਾਲੇ ਲਿੱਤੇ ਨੇ ਉਹ ਵੀ ਐਡ ਕਰ ਦਾਂਗੇ। ਇੱਥੇ ਲਿੱਤੀਆਂ ਨੇ ਮੈਂ 2 ਮੋਟੀਆਂ ਇਲਾਚੀਆਂ, ਜਾਵਿਤਰੀ 5 ਤੋਂ 6 ਛੋਟੀਆਂ ਇਲਾਚੀਆਂ, 3-4 ਲੌਂਗ, 8-10 ਦਾਣੇ ਜਿਹੜੇ ਨੇ ਕਾਲੇ ਮਿਰਚਾਂ ਦੇ ਤੇ 1 ਛੋਟਾ ਚਮਚ ਜੀਰਾ। ਇਹਨਾਂ ਸਭੀ ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਭੁੰਨਾਂਗੀ, ਬਿਲਕੁਲ ਲੋ ਫਲੇਮ ਤੇ ਭੁੰਨਣਾ ਹੈ। ਤੇ ਇੱਥੇ ਜਿਹੜੀ ਮੋਟੀ ਇਲਾਚੀ ਸੀ ਉਹਨੂੰ ਵੀ ਮੈਂ ਕੁੱਟ ਕੇ ਪਾਤਾ ਹੈ ਤਾਂ ਕਿ ਚੰਗੀ ਤਰ੍ਹਾਂ ਭੁੰਨ ਜਾਏ। ਤੇ ਇਹਨੂੰ ਬਿਲਕੁਲ ਲੋ ਫਲੇਮ ਤੇ 2 ਮਿੰਟ ਵਾਸਤੇ ਭੁੰਨਣਾ ਹੈ ਤਾਂ ਕਿ ਜਿਹੜੇ ਮਸਾਲੇ ਨੇ ਉਹਨਾਂ ਦੀ ਜਿਹੜੀ ਮੋਇਸਚਰ ਹੁੰਦਾ ਹੈ ਉਹ ਉੜ ਜਾਏ ਤੇ ਬੜੀ ਵਧੀਆ ਜੀ ਖੁਸ਼ਬੂ ਆਉਣ ਲੱਗੇਗੀ। ਤੇ ਇੱਥੇ ਮਸਾਲੇ ਜਿਹੜੇ ਨੇ ਉਹ ਭੁੰਨ ਕੇ ਰੈਡੀ ਹੋ ਚੁੱਕੇ ਨੇ। ਤੇ ਆਪਾਂ ਇਹਨਾਂ ਨੂੰ ਠੰਡਾ ਕਰਕੇ ਫਿਰ ਮਿਕਸੀ ਦੇ ਜਾਰ ਵਿੱਚ ਪਾ ਕੇ ਅਸੀਂ ਪਿਸ ਲਵਾਂਗੇ। ਤੇ ਇੱਥੇ ਮੈਂ ਇਹਨਾਂ ਨੂੰ ਕੁੱਟ ਲਿੱਤਾ ਹੈ ਤੇ ਮਸਾਲਾ ਰੈਡੀ ਹੈ, ਇਹਨੂੰ ਸਾਈਡ 'ਤੇ ਰੱਖ ਦਾਂਗੇ। ਤੇ ਇੱਥੇ ਮੈਂ ਪ੍ਰੈਸ਼ਰ ਕੁੱਕਰ ਲਿੱਤਾ ਹੈ, ਅਸੀਂ ਪ੍ਰੈਸ਼ਰ ਕੁੱਕਰ ਬਿਰਿਆਨੀ ਬਣਾ ਰਹੇ ਹਾਂ ਇਸ ਵਾਸਤੇ ਪ੍ਰੈਸ਼ਰ ਕੁੱਕਰ ਲਿੱਤਾ ਹੈ। ਤੇ ਇਹਦੇ ਵਿੱਚ ਮੈਂ ਲਿੱਤਾ ਹੈ ਮੱਖਣ 2 ਟੇਬਲ ਸਪੂਨ। ਹੁਣ ਆਪਾਂ ਐਡ ਕਰਾਂਗੇ ਤੇਜ ਪੱਤਾ, ਅੱਧਾ ਛੋਟਾ ਚਮਚ ਸ਼ਾਹੀ ਜੀਰਾ। ਤੇ ਸ਼ਾਹ ਜੀਰਾ ਜਿਹੜਾ ਹੈ ਉਹਦੇ ਨਾਲ ਬਿਰਿਆਨੀ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਤੇ 1 ਵੱਡਾ ਪਿਆਜ਼ ਸਲਾਈਸ ਕਰਕੇ। ਤੇ ਹੁਣ ਮੈਂ ਐਡ ਕਰ ਦਾਂਗੀ ਜਿਹੜੀ ਵੀ ਸਬਜ਼ੀਆਂ ਅਸੀਂ ਲਿੱਤੀਆਂ ਨੇ, ਗਾਜਰ, ਗੋਭੀ ਤੇ ਬੀਨਸ, ਬੋਇਲ ਕੀਤੇ ਹੋਏ ਮਟਰ
ਸਾਰੀ ਸਬਜ਼ੀਆਂ ਨੂੰ ਚੰਗੀ ਤਰੀਕੇ ਨਾਲ 1-2 ਮਿੰਟ ਵਾਸਤੇ ਭੁੰਨਾਂਗੇ ਤੇ ਕੁੱਕਰ ਦਾ ਢੱਕਣ ਜਿਹੜਾ ਹੈ ਐਵੇਂ ਹੀ ਰੱਖ ਦਿੱਤਾ ਹੈ ਮੈਂ, ਤਾਂ ਕਿ ਜਿਹੜੀ ਸਬਜ਼ੀਆਂ ਨੇ ਉਹ ਚੰਗੀ ਤਰੀਕੇ ਨਾਲ ਭੁੰਨ ਜਾਣ ਤੇ ਬਟਰ ਦਾ ਫਲੇਵਰ ਜਿਹੜਾ ਹੈ ਉਹ ਸਬਜ਼ੀਆਂ ਵਿੱਚ ਆ ਜਾਏ। ਤੇ 1-2 ਮਿੰਟ ਹੀ ਲੱਗਣਗੇ ਇਸ ਪ੍ਰੋਸੈਸ ਵਿੱਚ ਤੇ ਸਬਜ਼ੀਆਂ ਜਿਹੜੀਆਂ ਨੇ ਭੁੰਨ ਕੇ ਰੈਡੀ ਹੋ ਜਾਣਗੀਆਂ। ਤੇ ਇੱਥੇ ਤੁਸੀਂ ਵੇਖ ਸਕਦੇ ਹੋ 2 ਮਿੰਟ ਹੋ ਚੁੱਕੇ ਨੇ ਤੇ ਸਬਜ਼ੀਆਂ ਜਿਹੜੀਆਂ ਨੇ ਉਹ ਚੰਗੀ ਤਰ੍ਹਾਂ ਕੁੱਕ ਹੋ ਚੁੱਕੀਆਂ ਨੇ, ਭੁੰਨ ਚੁੱਕੀਆਂ ਨੇ, ਬੇਸਿਕਲੀ ਕੁੱਕ ਨਹੀਂ ਕੀਤੀਆਂ ਅਸੀਂ। ਤੇ ਹੁਣ ਅਸੀਂ ਐਡ ਕਰਾਂਗੇ ਅਦਰਕ ਤੇ ਲਸਣ ਦਾ ਪੇਸਟ। ਤੇ ਇੱਥੇ ਜਿਹੜਾ ਜਿੰਜਰ ਗਾਰਲਿਕ ਪੇਸਟ ਸੀ ਤੇ ਨਾਲੇ ਮੈਂ ਹਰੀਆਂ ਮਿਰਚਾਂ ਦਾ ਪੇਸਟ ਵੀ ਐਡ ਕਰ ਦਿੱਤਾ ਹੈ ਤੇ ਇਹਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ ਤੇ ਸਬਜ਼ੀਆਂ ਨਾਲ 1 ਮਿੰਟ ਵਿੱਚ ਹੀ ਭੁੰਨ ਜਾਏਗਾ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਦੇ ਵਿੱਚ। ਤੇ ਹੁਣ ਅਸੀਂ ਐਡ ਕਰਾਂਗੇ ਲਾਲ ਮਿਰਚ ਦਾ ਪਾਊਡਰ ਜਿਹੜਾ ਅਸੀਂ ਲਿੱਤਾ ਸੀ ਤੇ ਨਾਲ ਹੀ ਧਨੀਆ ਪਾਊਡਰ, ਤੇ ਦੋਵੇਂ ਮਸਾਲੇ ਪਾ ਕੇ ਚੰਗੀ ਤਰੀਕੇ ਨਾਲ 1 ਮਿੰਟ ਵਾਸਤੇ ਹੋਰ ਭੁੰਨਾਂਗੇ। ਐਡ ਕਰਾਂਗੇ ਨਮਕ, ਜਿੰਨਾ ਤੁਹਾਨੂੰ ਸਵਾਦ ਅਨੁਸਾਰ ਚਾਹੀਦਾ ਹੈ ਉਨਾ ਐਡ ਕਰਨਾ। ਮੈਂ ਇੱਥੇ 1.5 ਟੀਸਪੂਨ ਦੇ ਕਰੀਬ ਜਿਹੜਾ ਉਹ ਐਡ ਕੀਤਾ ਹੈ। ਤੇ ਹੁਣ ਅਸੀਂ ਜਿਹੜਾ ਬਿਰਿਆਨੀ ਮਸਾਲਾ ਬਣਾਇਆ ਸੀ ਉਹ ਐਡ ਕਰ ਦਾਂਗੇ। ਤੇ ਇੱਥੇ 1 ਵੱਡਾ ਚਮਚ ਜਿੰਨਾ ਬਿਰਿਆਨੀ ਮਸਾਲਾ ਐਡ ਕੀਤਾ ਹੈ ਮੈਂ, ਤੇ ਤੁਸੀਂ ਕਮ ਜਾਂ ਜ਼ਿਆਦਾ ਆਪਣੇ ਟੇਸਟ ਦੇ ਅਕੋਰਡਿੰਗਲੀ ਕਰ ਸਕਦੇ ਹੋ। ਤੇ ਇੱਥੇ ਐਡ ਕਰ ਦਿੱਤਾ ਹੈ ਦਹੀਂ, ਜਿਹੜਾ ਸੀ ਦਹੀਂ ਬਿਲਕੁਲ ਵੀ ਖੱਟਾ ਨਹੀਂ ਹੋਣਾ ਚਾਹੀਦਾ, ਖੱਟੇ ਦਹੀਂ ਨਾਲ ਜਿਹੜਾ ਸਵਾਦ ਹੈ ਉਹ ਵੱਖਰਾ ਆਉਂਦਾ ਹੈ। ਤੇ ਹੁਣ ਅਸੀਂ ਐਡ ਕਰ ਦਿੱਤੀ ਹੈ ਫਰੈਸ਼ ਕਰੀਮ ਜਿਹੜੀ ਅਸੀਂ ਲਿੱਤੀ ਸੀ। ਤੇ ਸਾਰੀਆਂ ਚੀਜ਼ਾਂ ਐਡ ਕਰਨ ਤੋਂ ਬਾਅਦ 1 ਮਿੰਟ ਵਾਸਤੇ ਭੁੰਨ ਕੇ ਤੇ ਆਪਾਂ ਐਡ ਕਰ ਦਾਂਗੇ ਭਿਓਏ ਹੋਏ ਚੌਲ ਜਿਹੜੇ ਸਨ। ਤੇ ਇੱਥੇ ਚੌਲਾਂ ਦਾ ਪਾਣੀ ਮੈਂ ਅਲੱਗ ਕਰ ਦਿੱਤਾ ਸੀ। ਤੇ ਚੌਲ ਪਾਉਣ ਤੋਂ ਬਾਅਦ ਅਸੀਂ ਬਹੁਤ ਹੀ ਧੀਮੀ ਗੈਸ ਤੇ ਇਹਨੂੰ 1 ਮਿੰਟ ਵਾਸਤੇ ਚਲਾਵਾਂਗੇ, ਉਹ ਵੀ ਬਹੁਤ ਹੀ ਪੋਲੇ ਹੱਥ ਨਾਲ, ਤਾਂ ਕਿ ਜਿਹੜੇ ਚੌਲ ਨੇ ਉਹ ਟੁੱਟਣ ਨਾ, ਕਿਉਂਕਿ ਭਿਓਏ ਹੋਏ ਚੌਲ ਜਿਹੜੇ ਨੇ ਉਹ ਬਹੁਤ ਹੀ ਛੇਤੀ ਟੁੱਟ ਜਾਂਦੇ ਨੇ। ਤੇ ਹੁਣ ਆਪਾਂ ਐਡ ਕਰਾਂਗੇ 1.5 ਗਲਾਸ ਤੋਂ ਥੋੜਾ ਜਿਹਾ ਵੱਧ ਪਾਣੀ, ਯਾਨੀ ਕਿ 2.25 ਗਲਾਸ ਦੇ ਕਰੀਬ ਹੈ, ਕਿਉਂਕਿ ਜਿਹੜੇ ਚਾਵਲ ਮੈਂ ਬਣਾਉਂਦੀ ਹਾਂ ਉਹ 2.25 ਗਲਾਸ ਜਿੰਨਾ ਪਾਣੀ ਜਿਹੜਾ ਹੈ ਉਹ ਕਾਫੀ ਰਹਿੰਦਾ ਹੈ। ਤੇ ਇੱਥੇ ਮੈਂ ਧਨੀਆ ਪੱਤੀ ਐਡ ਕਰ ਦਿੱਤੀ ਹੈ। ਤੇ ਹੁਣ ਇਹਨੂੰ ਇੱਕ ਹਲਕਾ ਜਿਹਾ ਬੋਇਲ ਆਉਣ ਦੇਵਾਂਗੇ। ਜਿਵੇਂ ਹੀ ਬੋਇਲ ਆ ਜਾਏਗਾ, ਤੁਸੀਂ ਵੇਖ ਸਕਦੇ ਹੋ ਬੋਇਲ ਆ ਗਿਆ ਤੇ ਮੈਂ ਪ੍ਰੈਸ਼ਰ ਕੁੱਕਰ ਬੰਦ ਕਰ ਦਿੱਤਾ ਹੈ। ਤੇ ਹੁਣ ਅਸੀਂ ਹਾਈ ਫਲੇਮ 'ਤੇ 1 ਸੀਟੀ ਲਾਣੀ ਹੈ, ਉਸ ਤੋਂ ਜ਼ਿਆਦਾ ਨਹੀਂ ਲਾਣੀ। ਤੇ 1 ਸੀਟੀ ਆਉਣ ਤੋਂ ਬਾਅਦ ਅਸੀਂ ਗੈਸ ਬੰਦ ਕਰ ਦਾਂਗੇ ਤੇ ਕੁੱਕਰ ਨੂੰ ਠੰਡਾ ਹੋਣ ਦੇਵਾਂਗੇ। ਤੇ ਇੱਥੇ ਮੈਂ ਬਿਰਿਆਨੀ ਲਈ ਤਿਆਰੀ ਕਰ ਰਹੀ ਹਾਂ, ਕਾਜੂ ਭੁੰਨ ਰਹੀ ਹਾਂ। ਤੇ ਬਟਰ ਵਿੱਚ ਵੀ ਭੁੰਨ ਸਕਦੇ ਹੋ ਤੁਸੀਂ, ਤੇ ਦੇਸੀ ਘਿਓ ਵਿੱਚ ਵੀ, ਮੈਂ ਬਟਰ ਵਿੱਚ ਭੁੰਨੇ ਨੇ। ਤੇ 8-10 ਕਾਜੂ ਜਿਹੜੇ ਨੇ ਉਹ ਕਰਾਰੇ ਕਰਕੇ ਅਸੀਂ ਜਦ ਰੋਸਟ ਕਰਕੇ ਪਾਵਾਂਗੇ ਤੇ ਜਿਹੜਾ ਬਿਰਿਆਨੀ ਹੈ ਉਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਇਹਦਾ ਜਿਹੜਾ ਕਰੰਚ ਹੈ ਉਹ ਬਹੁਤ ਵੱਖਰਾ ਟੇਸਟ ਦਿੰਦਾ ਹੈ ਬਿਰਿਆਨੀ ਵਿੱਚ। ਤੇ ਇੱਥੇ ਪ੍ਰੈਸ਼ਰ ਕੁੱਕਰ ਜਿਹੜਾ ਉਹਦੇ ਵਿੱਚ 1 ਸੀਟੀ ਆ ਚੁੱਕੀ ਹੈ। ਤੇ ਹੁਣ ਅਸੀਂ ਇਹਨੂੰ ਠੰਡਾ ਹੋਣ ਦੇਵਾਂਗੇ। ਤੇ ਜਿਵੇਂ ਹੀ ਪੂਰੀ ਕੀ ਪੂਰੀ ਜਿਹੜੀ ਸਟੀਮ ਹੈ ਉਹ ਰਿਲੀਜ਼ ਹੋ ਜਾਏਗੀ ਤਾਂ ਅਸੀਂ ਪ੍ਰੈਸ਼ਰ ਕੁੱਕਰ ਖੋਲ੍ਹ ਲਾਂਗੇ। ਤੇ ਇੱਥੇ ਜਿਹੜੀ ਸਟੀਮ ਹੈ ਉਹ ਰਿਲੀਜ਼ ਹੋ ਚੁੱਕੀ ਹੈ ਤੇ ਆਪਾਂ ਵੇਖ ਲਾਂਗੇ। ਤੇ ਤੁਸੀਂ ਵੇਖ ਸਕਦੇ ਹੋ ਕਿੰਨੇ ਖਿੜੇ ਚਾਵਲ ਬਣੇ ਨੇ। ਤੇ ਬਿਰਿਆਨੀ ਜਿਹੜੀ ਹੈ ਉਹ ਸਾਡੀ ਰੈਡੀ ਹੈ ਤੇ ਬਿਲਕੁਲ ਖਿੜੀ ਬਿਰਿਆਨੀ ਬਣੀ ਹੈ। ਤੇ ਨਾਲ ਹੀ ਜਿਹੜੀ ਸਬਜ਼ੀਆਂ ਸਨ ਉਹ ਵੀ ਗਲੀਆਂ ਨਹੀਂ ਨੇ ਪੂਰੀ ਤਰੀਕੇ ਨਾਲ, ਬਿਲਕੁਲ ਉਸੇ ਤਰੀਕੇ ਨਾਲ ਨੇ ਜਿਸ ਤਰੀਕੇ ਨਾਲ ਬਿਰਿਆਨੀ ਵਿੱਚ ਹੁੰਦੀਆਂ ਨੇ। ਤੇ ਹੁਣ ਆਪਾਂ 1 ਵੱਡਾ ਚਮਚ ਜਿੰਨਾ ਜਿਹੜਾ ਮੈਂ ਘਿਓ ਹੈ ਉਹ ਇਹਦੇ ਉੱਤੇ ਪਾ ਰਹੀ ਹਾਂ। ਬਿਰਿਆਨੀ ਵਿੱਚ ਦੇਸੀ ਘਿਓ ਦਾ ਸਵਾਦ ਜਿਹੜਾ ਹੈ ਉਹ ਬਹੁਤ ਹੀ ਚੰਗਾ ਲੱਗਦਾ ਹੈ। ਤੇ ਤੁਸੀਂ ਸਬਜ਼ੀਆਂ ਵੇਖ ਸਕਦੇ ਹੋ, ਗੋਭੀ ਵੀ ਜਿਹੜੀ ਹੈ ਉਹ ਵੀ ਪੂਰੀ ਤਰ੍ਹਾਂ ਨਹੀਂ ਹਲਵਾ ਹੋਈ। ਤੇ ਇਸ ਤਰੀਕੇ ਨਾਲ ਤੁਸੀਂ ਮਿੰਟਾਂ ਵਿੱਚ ਜਿਹੜੀ ਹੈ ਬਿਰਿਆਨੀ ਉਹ ਰੈਡੀ ਕਰ ਸਕਦੇ ਹੋ। ਬਿਲਕੁਲ ਉਸ ਤਰੀਕੇ ਦਾ ਖੁਸ਼ਬੂ ਆ ਰਹੀ ਹੈ ਜਿਸ ਤਰੀਕੇ ਦੀ ਰੈਸਟੋਰੈਂਟ ਦੀ ਬਿਰਿਆਨੀ ਦੀ ਆਉਂਦੀ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਬਿਰਿਆਨੀ ਦਿਸ ਰਹੀ ਹੈ। ਜਿਹੜੇ ਚੌਲ ਨੇ ਉਹ ਚੰਗੀ ਤਰੀਕੇ ਨਾਲ ਖਿੜੇ ਹੋਏ ਨੇ, ਸਬਜ਼ੀਆਂ ਵੀ ਦਿਸ ਰਹੀਆਂ ਨੇ। ਤੇ ਇੱਥੇ ਅਸੀਂ ਕਾਜੂ ਨਾਲ ਇਹਨੂੰ ਗਾਰਨਿਸ਼ ਕਰ ਦਾਂਗੇ। ਤੇ ਮੈਨੂੰ ਉਮੀਦ ਹੈ ਤੁਹਾਨੂੰ ਸਾਡੀ ਰੈਸਿਪੀ ਜਿਹੜੀ ਹੈ ਉਹ ਪਸੰਦ ਆਈ ਹੈ। ਜੇ ਤੁਹਾਨੂੰ ਇਹ ਰੈਸਿਪੀ ਪਸੰਦ ਆਈ ਹੈ ਤੇ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੋ ਜਿਹੀਆਂ ਰੈਸਿਪੀਆਂ ਚਾਹੀਦੀਆਂ ਨੇ। ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਮੈਨੂੰ ਐਵੇਂ ਹੀ ਸਪੋਰਟ ਕਰੋ ਤੇ ਮੇਰਾ ਹੌਸਲਾ ਵਧਾਓ ਤਾਂ ਕਿ ਮੈਂ ਹੋਰ ਨਵੀਆਂ ਰੈਸਿਪੀਆਂ ਲੈ ਕੇ ਤੁਹਾਡੇ ਲਈ ਆਵਾਂ। ਤੇ ਤੁਹਾਡਾ ਬਹੁਤ ਧੰਨਵਾਦ, ਦਿਲ ਤੋਂ ਸ਼ੁਕਰੀਆ ਕਿ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕੀਤਾ ਤੇ ਵੇਖਿਆ ਤੇ ਸਬਸਕ੍ਰਾਈਬ ਕਰਨ ਲਈ ਥੈਂਕ ਯੂ। ਤੇ ਇਸੇ ਤਰੀਕੇ ਨਾਲ ਆਪਣੀ ਫੈਮਿਲੀ ਤੇ ਫਰੈਂਡਸ ਨਾਲ ਸ਼ੇਅਰ ਕਰੋ। ਥੈਂਕਸ ਫॉर ਵਾਚਿੰਗ, ਧੰਨਵਾਦ। ਤੇ ਬਿਰਿਆਨੀ ਤੋਂ ਬਾਅਦ ਤੁਸੀਂ ਕਿਹੜੀ ਵੀਡੀਓ ਵੇਖਣਾ ਚਾਹੁੰਦੇ ਹੋ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਮੈਂ ਕੋਸ਼ਿਸ਼ ਕਰਾਂਗੀ ਛੇਤੀ ਬਣਾਉਣ ਦੀ। ਤੇ ਤੁਹਾਡਾ ਬਹੁਤ ਥੈਂਕ ਯੂ।